सत श्री अकाल दोस्तों, मैं शमिंदर सिंह विक्की एक बार फिर प्रोग्राम खास मुलाकात लैके थोड़े समय हाजिर हाँ। जिवें कि तुहानू पता है कि इस प्रोग्राम दे विच असीं उन्हां खास शख्सियतों नाल तुहानू मिलाने जिन्हां ने अपने खेतर दे विच कोई ना कोई मल मारी हुंदी है, जिन्हां ने अपना नाम रोशन किया हुंदा है, अपने मुआशरे का नाम रोशन किया हुंदा, अपने देश का, अपने पंजाब का, अपने माँ प्यो का, सब का नाम रोशन किया हुंदा है, अपने अपने खेतर दे विच मल्लां मारी हुंदियां। अज जिस शख्सियत नाल मैं तुहानू मिलवाउण जा रहा ने उह ने डॉक्टर सरदार जगजीत सिंह जी, BAMS आयुर्वेदाचार्य, सेंट्रल काउंसिल ऑफ इंडियन मेडिसिन दे मैंबर ने। सब तो पहला तो डॉक्टर साहब, थोड़ा साढ़े इस प्रोग्राम दे विच बहुत बहुत स्वागत। मेहरबानी जी, बहुत बहुत शुक्रिया डॉक्टर साहब। सब तो पहली गल तो यह भी हुण तुसीं सेंट्रल काउंसिल दे जिहड़े इलैक्शन होण जा रहे आ उहदे विच तुसीं बड़ी मुस्तैदी नाल बड़े जंगी पद्धर दे उत्ते तुसीं लड़ाई लड़न जा रहे हो, एक अपना जिहने कह सकदे वी इलैक्ट होण जा रहे हो। सब तो पहला तो तुसीं उहदे बारे दस्सो। देखो, सेंट्रल काउंसिल ऑफ इंडियन मेडिसिन जिहड़ी है जी 1970 दे विच होंद विच आई जी। ये साढ़े एक बकायदा IMCC एक्ट 1970 के अंडर ये जी कौंसल बनी है जी जी। और यदा कम जिहड़ा है एक स्टैचुटरी बॉडी है आयुर्वेदिक सर्वोच्च संस्था है जी जी। और मैनू बड़ा इस चीज़ का माण प्राप्त है कि पंजाब के डॉक्टर्स ने, पंजाब के आयुर्वेद लोगों ने मैनू चुन के इस संस्था के भेजा और मैं पिछले 15 साल तो उत्थे काम कर रहा जी जी। और जी ये हुण इलैक्शन होने जा रही है ये थ्रू आउट इंडिया हो रही है, ये जबकि 5 साल बाद होनी चाहिए सी, लेकिन बहुत सारिया कई कोर्ट के मसले पेंडिंग करके जां बहुत सारे कोई केंद्र दे विच कोई इस तरह के रजेवियां करके ये इलैक्शन जी है 5 साल बाद नहीं हुई जी। हुण ये इलैक्शन होने जा रही है थ्रू आउट इंडिया और मैनू बड़ी खुशी है कि मैं आपके दोस्तों के जां जो मैं कम करे ने उन्हां दी वजह करके जो जो मैनू लोगों का प्यार जां लोगों का सत्कार मिलेगा ये मैं दोबारा इलैक्शन लड़ रहा। और मैनू पूरी आस है कि जिहड़ा सारा आयुर्वेद समाज है जिन्हां दे मैं हमेशा काम आया वो मैं दोबारा वोट सपोर्ट करके दोबारा इलैक्ट करन। डॉक्टर साहब, जिस तरह तुसीं कहा भी मैं दोबारा इलैक्शन लड़न जा रहा, पहली बारी तुसीं इलैक्शन कदों लड़े? ये जी जिहड़ी पहला इलैक्शन हुई सी ये 1994 दे विच हुई सी जी जी। और यह नोटिफिकेशन जिहड़ी है देखो इलैक्शन लड़के जीत के जाना उदों इफेक्टिव हुंदा है जदों अगे उत्थे नोटिफिकेशन हुंदी है जदों रीकंस्टीट्यूट हुंदियां ने कौंसल। 95 मार्च दे विच ये कंस्टीट्यूट हुई, उदों बाद जिहड़ी है ये हुण दुबारा होण जा रही है। अच्छा, एक डॉक्टर साहब ये दसो कि सेंट्रल काउंसिल ऑफ इंडियन मेडिसिन की चीज़ की है? सर, एक साड़ी स्टैचुटरी बॉडी है जी जिहड़ी कि आयुर्वेद की असीं अपैक्स बॉडी कह दिंदे आ। इहदा मेन काम यह हैगा कि एजुकेशन आयुर्वेद के जिन्हें भी कोर्सेज थ्रू आउट इंडिया चल रहे हैं उन्हां दी एजुकेशन नू स्टीमलाइन करना और उन्हां दी एजुकेशन नू दे म्यार नू हमेशा टाइम टू टाइम चैक करना और जिहड़े इंस्टीट्यूट ने जिथे एजुकेशन पढ़ाई जाती है उन्हां दे स्टैंडर्ड नू चैक करना मेन काम सेंट्रल काउंसिल का यह है। डायरैक्टली इनडायरैक्टली ये पूरे आयुर्वेद समाज के उपर इफेक्ट कर रही है। ਤੁਸੀਂ BAMS ਆਯੁਰਵੇਦਾਚਾਰਿਆ ਕਦੋਂ ਕੀਤੀ ਸੀ? ਮੈਂ ਜੀ 1985 ਦੇ ਵਿੱਚ ਸ਼੍ਰੀ ਧਨਵੰਤਰੀ ਆਯੁਰਵੇਦਿਕ ਕਾਲਜ ਚੰਡੀਗੜ੍ਹ ਦੇ ਵਿੱਚ ਮੈਂ ਗ੍ਰੈਜੂਏਸ਼ਨ ਕਰੀ ਸੀ। ਅੱਛਾ ਡਾਕਟਰ ਸਾਹਿਬ, ਹੁਣ ਦੀ ਅਤੇ ਪਹਿਲਾਂ ਦੀ ਇਸ ਪੜ੍ਹਾਈ ਦੇ ਵਿੱਚ ਕਿੰਨਾ ਕੁ ਅੰਤਰ ਤੁਹਾਨੂੰ ਲੱਗਦਾ? ਦੇਖੋ, ਵੈਸੇ ਤਾਂ ਜਦੋਂ ਇੱਕ ਗੈਪ ਹੁੰਦਾ ਜਿਹਨੂੰ ਆਪਾਂ ਜਨਰੇਸ਼ਨ ਗੈਪ ਕਹਿ ਦਿੰਦੇ ਹਾਂ, ਟਾਈਮ ਟੂ ਟਾਈਮ ਬਹੁਤ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ। ਪਰ ਮੈਂ ਇੱਕ ਤੁਹਾਨੂੰ ਬੜੀ ਗੱਲ ਕਲੀਅਰ ਦੱਸਣੀ ਚਾਹੁੰਦਾ, ਜਿੰਨੀਆਂ ਸਾਇੰਸਿਸ ਨੇਗੀਆਂ ਚਾਹੇ ਉਹ ਮਾਡਰਨ ਸਾਇੰਸ ਦੀ ਰਿਸਰਚ ਵਰਕ ਹੋ ਰਹੇ ਨੇਗੇ, ਇਹ 10 ਸਾਲ ਬਾਅਦ, 1 ਡੈਕਡ ਬਾਅਦ, 2 ਡੈਕਡ ਬਾਅਦ ਆਪਦੀ ਜਿਹੜੀਆਂ ਚੇਂਜ ਕਰਦੇ ਰਹਿੰਦੇ ਨੇ ਪੋਲਿਸੀ ਚੇਂਜ ਕਰ। ਪਰ ਮੈਨੂੰ ਇਸ ਗੱਲ ਨੂੰ ਬੜਾ ਫਖਰ ਹੈ ਵੀ ਇੱਕ ਆਯੁਰਵੇਦਿਕ ਇਹੀ ਜਿਹੀ ਸਾਇੰਸ ਹੈ ਜੋ ਚੀਜ਼ 2000 ਪਹਿਲਾਂ, 3000 ਪਹਿਲਾਂ, 1000 ਪਹਿਲਾਂ ਜੋ ਚੀਜ਼ ਸਾਡੇ ਆਯੁਰਵੇਦ ਦੇ ਸ਼ਾਸਤਰਾਂ ਦੇ ਵਿੱਚ ਸ਼ਾਸਤਰੀਆਂ ਨੇ ਜੋ ਅਥੈਂਟਿਕ ਪੱਖ ਰੱਖੇ ਨੇ ਉਹ ਅੱਜ ਵੀ ਉਨੇ ਹੀ ਅਥੈਂਟਿਕ ਨੇ ਜਿੰਨੇ ਕਿ ਅੱਜ ਤੋਂ 1000 ਸਾਲ ਪਹਿਲਾਂ, 2000 ਸਾਲ ਪਹਿਲਾਂ ਅਥੈਂਟਿਕ ਸੀ। ਡਾਕਟਰ ਸਾਹਿਬ, ਆਯੁਰਵੇਦ ਅਤੇ ਐਲੋਪੈਥੀ ਦੇ ਵਿੱਚ ਤੁਹਾਨੂੰ ਕੀ ਕੁਛ ਫਰਕ ਲੱਗਦਾ? ਨਹੀਂ ਦੇਖੋ, ਇਹ ਇੱਕ ਅਲੱਗ ਟੋਪਿਕ ਹੈਗਾ ਕਿ ਐਲੋਪੈਥੀ ਔਰ ਆਯੁਰਵੇਦ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ, ਬੇਸਿਕਸ ਦੇ ਵਿੱਚ ਫਰਕ ਹੈਗਾ। ਲੇਕਿਨ ਨਾ ਤਾਂ ਅਨੋਟਮੀ ਚੇਂਜ ਹੋ ਸਕਦੀ ਹੈ ਹਿਊਮਨ, ਨਾ ਫਿਜ਼ੀਓਲੋਜੀ ਚੇਂਜ ਹੋ ਸਕਦੀ ਹੈ। ਲੇਕਿਨ ਜਿਹੜਾ ਆਯੁਰਵੇਦ ਦਾ ਵੇ ਆਫ ਡਾਇਗਨੋਸਿਸ ਹੈ ਔਰ ਵੇ ਆਫ ਟ੍ਰੀਟਮੈਂਟ ਹੈ ਉਹ 'ਚ ਬਹੁਤ ਡਿਫਰੈਂਸ ਹੈ। ਜਿਹੜਾ ਸਾਡਾ ਆਯੁਰਵੇਦ ਦੇ ਵਿੱਚ ਉਹਦਾ ਵਾਤ ਪਿੱਤ ਕਫ ਸਾਡੇ 3 ਦੋਸ਼ ਨੇ ਜੀ, ਉਹਨਾਂ ਮੁਤਾਬਕ ਅਸੀਂ ਡਾਇਗਨੋਸ ਕਰਦੇ ਹਾਂ, ਉਹਦੇ ਮੁਤਾਬਕ ਹੀ ਟ੍ਰੀਟਮੈਂਟ ਕਰਦੇ ਹਾਂ। ਐਲੋਪੈਥੀ ਦਾ ਇੱਕ ਸਿਮਟੋਮੈਟਿਕਲੀ ਇੱਕ ਅਲੱਗ ਉਹ ਹੈ, ਲੇਕਿਨ ਜਦੋਂ ਆਪਾਂ ਐਮਰਜੈਂਸੀ 'ਤੇ ਆ ਜਾਂਦੇ ਹਾਂ ਤਾਂ ਹਰੇਕ ਆਦਮੀ ਨੂੰ ਇੱਕ ਇਹ ਮਾਡਰਨ ਇਕਿਊਪਮੈਂਟਸ ਦਾ ਸਹਾਰਾ ਲੈਣਾ ਪੈਂਦਾ। ਅੱਛਾ, ਤੁਸੀਂ ਹੁਣ ਦੁਬਾਰਾ ਫਿਰ ਇਲੈਕਸ਼ਨ ਦੇ ਵਿੱਚ ਖੜ੍ਹੇ ਹੋਏ ਹੋ ਤਾਂ ਕੀ ਟੀਚਾ ਲੈ ਕੇ ਚੱਲਿਓ ਵੀ ਤੁਸੀਂ ਕੀ ਕੁਛ ਚੇਂਜ ਕਰਨਾ ਜੀ? ਦੇਖੋ, ਬਹੁਤ ਸਾਰੀਆਂ ਚੀਜ਼ਾਂ ਤਾਂ ਇਹ 15 ਸਾਲਾਂ ਦੇ ਵਿੱਚ ਅਸੀਂ ਚੇਂਜ ਕਰਵਾਈਆਂ ਨੇ, ਲੇਕਿਨ ਹੁਣ ਜਿਹੜਾ ਮੇਰਾ ਟੀਚਾ ਹੈਗਾ ਉਹ ਇਹ ਹੈ ਕਿ ਜੋ ਸਾਡੇ ਇੰਟੈਗਰੇਟਡ ਡਾਕਟਰਸ ਨੂੰ, ਜੋ ਸਾਡੇ ਇੰਸਟੀਟਿਊਸ਼ਨ ਨੂੰ ਪ੍ਰੋਬਲਮਸ ਆਉਂਦੀਆਂ ਨੇਗੀਆਂ, ਉਹ ਜੋ ਜਿੰਨੀਆਂ ਚੀਜ਼ ਕੰਮ ਅਧੂਰੇ ਰਹਿ ਗਏ ਨੇਗੇ
ਉਹਨਾਂ ਨੂੰ ਜਲਦੀ ਇੰਪਲੀਮੈਂਟ ਕਰਵਾਉਣਾ। ਜਿਵੇਂ ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦਿੰਦਾ, ਆਹ ਸਾਡੇ ਸਟੂਡੈਂਟਸ ਨੂੰ ਅਸੀਂ ਮਾਡਰਨ ਦਾ ਸਿਲੇਬਸ ਵੀ ਐਂਟਰ ਕਰਵਾ ਲਿਆ ਔਰ ਮਾਡਰਨ ਦਾ ਅਧਿਕਾਰ ਵੀ ਦਵਾ ਲਿਆ, ਲੇਕਿਨ ਫਿਰ ਵੀ ਕੁਛ ਅਜਿਹੀਆਂ ਕਮੀਆਂ ਨੇ। ਮੈਂ ਜਿਵੇਂ ਸਾਡੀਆਂ ਲੇਡੀ ਡਾਕਟਰਸ ਨੂੰ ਗਾਇਨੀ ਦੇ ਵਿੱਚ ਪ੍ਰੈਕਟਿਸ ਕਰਨ ਲਈ ਬਹੁਤ ਜਗ੍ਹਾ ਵਾਰਨ ਕੀਤਾ ਜਾਂਦਾ ਹੈਗਾ, ਉਹਨਾਂ ਲਈ ਕੁਛ ਸਿਲੇਬਸ ਕੋਰਸ ਚਲਵਾਉਣੇ। ਔਰ ਮੇਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਹਜੇ ਤੱਕ, ਕਿਉਂਕਿ 12 ਇੰਸਟੀਚਿਊਟ ਨੇ, ਇੱਕ ਗੌਰਮੈਂਟ ਦਾ ਇੰਸਟੀਚਿਊਟ ਹੈਗਾ, ਕਿਤੇ ਵੀ ਹਜੇ ਤੱਕ ਪੀ ਜੀ ਸਟਾਰਟ ਨਹੀਂ ਹੋਈ ਪੋਸਟ ਗ੍ਰੈਜੂਏਸ਼ਨ। ਜਦਕਿ ਅੱਜ ਜ਼ਮਾਨਾ ਜਿਹੜਾ ਹੈ ਬਹੁਤ ਅੱਗੇ ਜਾ ਚੁੱਕਿਆ ਹੈ, ਅੱਜ ਸਾਨੂੰ ਆਯੁਰਵੇਦ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਲੋਕਾਂ ਦੀ ਜ਼ਰੂਰਤ ਹੈ। ਅਤੇ ਉਹ ਮੇਰਾ ਮੇਨ ਟੀਚਾ ਹੈ ਵੀ ਜਿਵੇਂ ਸਾਡੇ ਨਵੀਂ ਯੂਨੀਵਰਸਿਟੀ ਬਣੀ ਹੈ ਸਰਕਾਰ ਦੀ ਸਹਿਯੋਗ ਦੇ ਨਾਲ, ਵੀ ਉਹ ਯੂਨੀਵਰਸਿਟੀ ਦੇ ਵਿੱਚ ਜਾਂ ਜਿੰਨੇ ਮੈਕਸੀਮਮ ਅਸੀਂ ਲੋਕਾਂ ਨੂੰ ਮੋਟੀਵੇਟ ਕਰ ਸਕੀਏ, ਪ੍ਰਾਈਵੇਟ ਜਿਹੜੀਆਂ ਮੈਨੇਜਮੈਂਟਸ ਹੈਗੀਆਂ ਉੱਥੇ ਅਸੀਂ ਪੀ ਜੀ ਸਟਾਰਟ ਕਰਵਾ ਸਕੀਏ, ਔਰ ਉਹਦੇ ਨਾਲ ਸਾਡਾ ਸਾਰਿਆਂ ਦਾ ਪੂਰੇ ਆਯੁਰਵੇਦ ਸਮਾਜ ਦਾ ਜਿਹੜਾ ਸਟੇਟਸ ਹੈਗਾ ਉਹ ਅਪ ਹੋਏਗਾ। ਡਾਕਟਰ ਸਾਹਿਬ, ਇਹ ਤਾਂ ਹੁਣ ਤੁਸੀਂ ਦੂਸਰੀ ਵਾਰੀ ਚੋਣ ਲੜਨ ਜਾ ਰਹੇ ਹੋ, ਜਦੋਂ ਤੁਸੀਂ ਪਹਿਲੀ ਵਾਰੀ ਚੋਣ ਲੜੀ ਅਤੇ ਤੁਸੀਂ ਜਿੱਤ ਕੇ ਪਹੁੰਚੇ, ਉਦੋਂ ਤੁਸੀਂ ਕੀ ਕੁਛ ਚੇਂਜਸ ਕਰਵਾਈਆਂ? ਬਹੁਤ ਇੰਪੋਰਟੈਂਟ ਤੁਸੀਂ ਗੱਲ ਪੁੱਛੀ ਹੈ। ਦੇਖੋ, ਜਦੋਂ ਮੈਂ 95 ਵਿੱਚ ਗਿਆ ਤਾਂ ਸਾਡਾ ਤਾਂ ਜਿਹੜਾ ਸਿਲੇਬਸ ਤੱਕ ਵੀ ਸੀ ਨਾ, ਉਹ ਵੀ ਸੰਸਕ੍ਰਿਤ ਵਿੱਚ ਸੀ, ਉਹ ਵੀ ਇੱਕ ਆਮ ਕਾਮਨ ਸਟੂਡੈਂਟ ਦੇ ਕੀ ਕਾਮਨ ਟੀਚਰ ਦੇ ਵੀ ਸਮਝ ਨਹੀਂ ਸੀ ਆਉਂਦਾ। ਔਰ ਜਦੋਂ ਅਸੀਂ ਕੋਈ ਕੋਰਟ ਵਿੱਚ ਜਾਂ ਕਿਸੇ ਅਸੀਂ ਜਾ ਕੇ ਡਿਮਾਂਡ ਕਰਦੇ ਸੀ ਸਰਕਾਰਾਂ ਕੋਲੋਂ, ਤਾਂ ਸਾਡੇ ਲੋਕਾਂ ਨੂੰ ਇਹੀ ਸਮਝ ਕਿ ਉਹ ਸਾਡਾ ਸਿਲੇਬਸ, ਉਹ ਪਿਛਲੇ ਤੁਹਾਡਾ ਸਿਲੇਬਸ ਕੀ ਹੈ, ਤੁਹਾਨੂੰ 6 ਸਾਲਾਂ ਵਿੱਚ ਪੜ੍ਹਾਇਆ ਕੀ ਜਾਂਦਾ ਹੈਗਾ, ਠੀਕ ਹੈ ਨਾ ਜੀ। ਤਾਂ ਉੱਥੇ ਸਭ ਤੋਂ ਪਹਿਲਾਂ ਜਾ ਕੇ ਅਸੀਂ ਇਹੀ ਕੰਮ ਕਰਿਆ ਵੀ ਇੱਕ ਆਮ ਲੋਕਾਂ ਨੂੰ, ਜਿਹੜੇ ਲੋਕ ਸਮਾਜ ਦੇ ਵਿੱਚ ਸਟੇਟਸ ਰੱਖਦੇ ਨੇ, ਜਿਹੜੇ ਸਾਡੇ ਸਪੋਰਟ ਕਰ ਸਕਦੇ ਨੇ, ਉਹ ਚਾਹੇ ਮਿਨਿਸਟਰ ਸਾਹਿਬਾਨ ਨੇ ਚਾਹੇ ਉਹ ਬਿਊਰੋਕਰੇਟਸ ਨੇਗੇ, ਉਹਨਾਂ ਨੂੰ ਸਾਡਾ ਸਿਲੇਬਸ ਸਮਝ ਆਇਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹਦੇ ਵਾਸਤੇ ਇਹਨੂੰ ਪਹਿਲਾਂ ਇੰਗਲਿਸ਼ ਵਿੱਚ ਟਰਾਂਸਲੇਟ ਕਰਵਾਇਆ। ਇੰਗਲਿਸ਼ ਟਰਾਂਸਲੇਟ ਕਰਨ ਤੋਂ ਬਾਅਦ ਫਿਰ ਜੋ ਕਮੀਆਂ ਸੀ, ਜਿੱਥੇ ਸਾਨੂੰ ਕੋਰਟਾਂ ਵਿੱਚ ਇਹਦੇ ਵਿੱਚ ਬੜਾ ਮਾਰ ਖਾਣੀ ਪੈਂਦੀ ਸੀ, ਅਸੀਂ ਉਹ ਕਮੀਆਂ ਦੂਰ ਕਰਵਾਈਆਂ। ਇਹ ਬੜੀਆਂ ਛੋਟੀਆਂ ਛੋਟੀਆਂ ਗੱਲਾਂ ਤੁਹਾਨੂੰ ਲੱਗ ਰਹੀਆਂ ਨੇ, ਪਰ ਇਹਦੇ ਲਈ ਬਹੁਤ ਟਾਈਮ ਲੱਗਿਆ, ਬਹੁਤ ਸੈਮੀਨਾਰ, ਬਹੁਤ ਲੋਕਾਂ ਨੂੰ, ਕਈ ਲੋਕ ਬਹੁਤ ਇਸ ਚੀਜ਼ ਦੇ ਵਿਰੋਧੀ ਸੀ, ਉਹਨਾਂ ਨੂੰ ਬਹੁਤ ਸਮਝਾਉਣਾ ਪਿਆ, ਲੇਕਿਨ ਉਦੋਂ ਵੀ ਕੋਈ ਯੰਗ ਬਲੱਡ ਇਹਦੇ ਵਿੱਚ ਚੁਣ ਕੇ ਗਏ, ਅਸੀਂ ਉਹ ਕਰਵਾਇਆ। ਉਸ ਤੋਂ ਇਲਾਵਾ ਮੈਂ ਪੰਜਾਬ ਆਯੁਰਵੇਦ ਬੋਰਡ ਦਾ ਵਾਈਸ ਚੇਅਰਮੈਨ ਵੀ ਹਾਂ। ਸਾਡੇ ਇੱਥੇ ਵੀ ਬਹੁਤ ਸਾਰੀਆਂ ਬੋਰਡ ਵਿੱਚ ਕਮੀਆਂ ਸੀ, ਸਾਡੇ ਕਈ ਲੋਕਾਂ ਦੀਆਂ ਰਜਿਸਟ੍ਰੇਸ਼ਨ ਪ੍ਰੋਪਰ ਨਹੀਂ ਸੀ ਹੁੰਦੀਆਂ, ਸਾਡੇ ਕੋਲ ਜਗ੍ਹਾ ਨਹੀਂ ਸੀ। ਮੈਂ ਇਹ ਸਮਝਦਾ ਕਿ ਇਹ ਮੈਂ ਨਹੀਂ, ਲੋਕ ਇਫੈਕਟ ਦੱਸ ਰਹੇ ਨੇਗੇ ਕਿ ਅਸੀਂ ਅੱਜ ਆਪਦਾ ਸਾਡਾ ਬਹੁਤ ਅੱਛਾ ਸਰਕਾਰ ਦੇ ਸਹਿਯੋਗ ਦੇ ਨਾਲ ਔਰ ਸਾਰੇ ਮੈਂਬਰ ਦੇ ਸਾਹਿਬਾਨ ਦੇ ਸਹਿਯੋਗ ਦੇ ਨਾਲ ਸਾਡਾ ਅੱਜ ਇੱਕ ਅੱਛਾ ਬੋਰਡ ਦਾ ਆਫਿਸ ਹੈਗਾ ਔਰ ਸਾਡਾ ਕੰਪਿਊਟਰਾਈਜ਼ ਆਫਿਸ ਹੈਗਾ, ਅੱਜ ਰਜਿਸਟ੍ਰੇਸ਼ਨ ਸੇਮ ਡੇ ਮਿਲਦੀ ਹੈ, ਅੱਜ ਕੋਈ ਇਹ ਨਹੀਂ ਹੈ। ਮੈਂ ਇਹ ਕਹਿ ਸਕਦਾ ਕਿ ਪਿਛਲੇ 8-10 ਸਾਲਾਂ ਤੋਂ ਕੋਈ ਵੀ ਰਜਿਸਟਰ ਆਫਿਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤੁਹਾਨੂੰ ਰਜਿਸਟ੍ਰੇਸ਼ਨ ਨਹੀਂ ਮਿਲੇਗੀ ਜਿਹੜੀ ਅਪਡੇਟ ਨਾ ਹੋਵੇ, ਜਿਹੜੀ ਕੋਈ ਗਲਤ ਹੋ ਗਈ ਹੋਵੇ, ਇਸ ਤਰ੍ਹਾਂ ਕੋਈ ਨਹੀਂ ਮਿਲੇਗਾ। ਇਹ ਮੇਰੀਆਂ ਇੱਕ ਬਹੁਤ ਛੋਟੀਆਂ ਜਿਹੀਆਂ ਅਚੀਵਮੈਂਟਸ ਨੇਗੀਆਂ। ਜਿਵੇਂ ਯੂਨੀਵਰਸਿਟੀ ਹੈ, ਯੂਨੀਵਰਸਿਟੀ ਵਿੱਚ ਸਰਕਾਰ ਨੇ ਮੈਨੂੰ ਸਮਝਿਆ ਕਿ ਮੈਂ ਵਿੱਚ ਉਹਦਾ ਕੋਈ ਯੋਗਦਾਨ ਪਾ ਸਕਦਾ, ਤਾਂ ਜਿਹੜੀ ਪਹਿਲੀ ਕਮੇਟੀ ਫੋਰਮ ਕਰੀ ਪੰਜਾਬ ਗਵਰਨਮੈਂਟ ਨੇ, ਉਹਦੇ ਵਿੱਚ ਮੈਨੂੰ ਉਸ ਕਮੇਟੀ ਦਾ ਮੈਂਬਰ ਬਣਾਇਆ ਔਰ ਮੈਂ ਉਸ ਕਮੇਟੀ ਦੇ ਵਿੱਚ ਹੋਣ ਦੇ ਨਾਤੇ ਮੈਂ ਆਪਦੇ ਸੀਨੀਅਰਸ ਨੂੰ ਨਾਲ ਲਿਆ ਔਰ ਫਿਰ ਮੰਤਰੀ ਜੀ ਨੂੰ, ਸੈਕਟਰੀ ਸਾਹਿਬਾਨ ਨੂੰ ਲੈ ਕੇ ਜਿਹੜੀਆਂ ਆਲਰੇਡੀ 2 ਯੂਨੀਵਰਸਿਟੀ ਚੱਲ ਰਹੀਆਂ ਨੇਗੀਆਂ ਉਹਨਾਂ ਯੂਨੀਵਰਸਿਟੀਆਂ ਦਾ ਦੌਰਾ ਕਰਵਾਇਆ, ਜਿਵੇਂ ਜਾਮਨਗਰ ਹੈ ਗੁਜਰਾਤ ਦੇ ਵਿੱਚ, ਇਸ ਤਰ੍ਹਾਂ ਹੀ ਜੋਧਪੁਰ ਹੈ ਰਾਜਸਥਾਨ ਦੇ ਵਿੱਚ, ਉਹਨਾਂ ਯੂਨੀਵਰਸਿਟੀਆਂ ਦਾ ਇਹਨਾਂ ਨੂੰ ਜਾ ਕੇ ਦਿਖਾਇਆ, ਸਵਾਮੀ ਰਾਮਦੇਵ ਜੀ ਦੀ ਯੂਨੀਵਰਸਿਟੀ ਦਿਖਾ ਕੇ ਲੈ ਕੇ ਆਇਆ, ਤਾਂ ਕਿ ਇਹਨਾਂ ਨੂੰ ਇਹ ਐਕਸਪੋਜ਼ਰ, ਇਹਨਾਂ ਨੂੰ ਪਤਾ ਲੱਗੇ ਵੀ ਆਯੁਰਵੇਦ ਦਾ ਸਟੇਟਸ ਕਿੱਥੇ ਪਹੁੰਚ ਗਿਆ ਹੈਗਾ। ਔਰ ਮੈਨੂੰ ਬੜੀ ਇਹ ਖੁਸ਼ੀ ਹੈ ਕਿ ਸਾਡੀ ਸਰਕਾਰ ਨੇ ਸਾਡੀ ਗੱਲ ਨੂੰ ਬਹੁਤ ਜਲਦੀ ਸਮਝਿਆ ਔਰ 2009 ਦੇ ਵਿੱਚ ਉਹ ਯੂਨੀਵਰਸਿਟੀ ਦਾ ਐਕਟ ਪਾਸ ਹੋਇਆ ਔਰ 1 ਫਰਵਰੀ ਤੋਂ ਜਿਹੜੀ ਹੈ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਫੋਰਮ ਵਿੱਚ, ਪ੍ਰੈਕਟੀਕਲੀ ਫੋਰਮ ਵਿੱਚ ਆ ਗਈ। ਤੁਸੀਂ ਜਿੰਨੀਆਂ ਹੁਣ ਤੱਕ ਗੱਲਾਂ ਕੀਤੀਆਂ ਇਹਦੇ ਵਿੱਚ ਲੱਗਦਾ ਵੀ ਤੁਸੀਂ ਕਾਫੀ ਕੁਛ ਜਿਹੜਾ ਆਯੁਰਵੇਦ ਲਈ ਇਹਦੇ ਲਈ ਕਾਫੀ ਕੁਛ ਕੀਤਾ, ਤੁਹਾਨੂੰ ਸਟੇਟ ਅਵਾਰਡ ਵੀ ਮਿਲਿਆ, ਉਹ ਕਿਸ ਗੱਲ ਕਾਰਨ ਮਿਲਿਆ ਸੀ? ਜੀ, ਮੈਨੂੰ ਇਸ ਚੀਜ਼ ਦਾ ਬਹੁਤ ਖੁਸ਼ੀ ਹੈ, ਪਰਮਾਤਮਾ ਦੀ ਮਿਹਰ ਦੇ ਨਾਲ ਜਾਂ ਪੰਜਾਬ ਗਵਰਨਮੈਂਟ ਨੇ ਮੈਨੂੰ ਪਹਿਲੀ ਵਾਰ ਕਿਸੇ ਆਯੁਰਵੇਦਿਸਟ 2008 ਦੇ ਵਿੱਚ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਔਰ ਮੈਂ ਇਹਨੂੰ ਪ੍ਰਭੂ ਕਿਰਪਾ ਜਾਂ ਮੈਂ ਕਹਾਂਗਾ ਕਿ ਜੋ ਮੇਰੇ ਵਰਕ ਆਯੁਰਵੇਦ ਫੀਲਡ ਵਿੱਚ ਕਰਿਆ ਹੈਗਾ ਉਸ ਨੂੰ ਸਰਕਾਰ ਨੇ ਆਈਡੈਂਟੀਫਾਈ ਕਰਿਆ। ਦੇਖੋ, ਮੇਰੇ ਕੋਲ, ਮੈਂ ਚੰਡੀਗੜ੍ਹ 'ਚ ਪ੍ਰੈਕਟਿਸ ਕਰਦਾ, ਬੜੇ ਬਿਊਰੋਕਰੇਟਸ, ਬੜੇ ਇਸ ਤਰ੍ਹਾਂ ਦੇ ਲੋਕ ਆਯੁਰਵੇਦ ਆ ਕੇ ਪ੍ਰੈਕਟਿਸ ਮੈਂ ਕਰਦਾ, ਕਿਉਂਕਿ ਮੇਰੇ ਮਦਰ ਫਾਦਰ ਵੀ ਆਯੁਰਵੇਦ ਪ੍ਰੈਕਟੀਸ਼ਨਰ ਨੇ ਔਰ ਮੇਰੇ ਨਾਨਾ ਜੀ ਵੀ ਆਯੁਰਵੇਦ ਪ੍ਰੈਕਟੀਸ਼ਨਰ ਸੀ, ਅਤੇ ਇਹ ਇੱਕ ਸੰਸਕਾਰ ਚੱਲੇ ਆ ਰਿਹਾ ਹੈਗਾ। ਕੁਛ ਇਸ ਤਰ੍ਹਾਂ ਦੇ ਉਹਨਾਂ ਨੇ ਚਮਤਕਾਰ ਜਾਂ ਇਸ ਤਰ੍ਹਾਂ ਦੇ ਕਰੋਨਿਕ ਡਿਜੀਜ਼ ਜਿਹੜੀਆਂ ਨੇ ਹੈਗੀਆਂ ਉਹ ਮੈਂ ਦੇਖਦਾ, ਜਿਹਦੇ ਕਰਕੇ ਉਹਨਾਂ ਲੋਕਾਂ ਨੇ ਦੇਖਿਆ ਕਿ ਇਹ ਆਯੁਰਵੇਦ ਨੂੰ ਇਹ ਸਨਮਾਨ ਮਿਲਣਾ ਚਾਹੀਦਾ ਹੈਗਾ ਔਰ ਮੈਨੂੰ 2008 ਪੰਜਾਬ ਸਰਕਾਰ ਨੇ ਦਿੱਤਾ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ, ਹੁਣ ਜਿਹੜੇ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ, ਇਹਦਾ ਜੇ ਲੜਨਾ ਆ ਤਾਂ ਇਹਦੇ ਲਈ ਕੀ ਪ੍ਰੋਸੀਜਰ ਕੀ ਹੈ? ਦੇਖੋ ਜੀ, ਜੋ ਵੀ ਇਲੈਕਟ੍ਰੋਲ ਮਤਲਬ ਕਿ ਰਜਿਸਟਰ ਦੇ ਵਿੱਚ ਰਜਿਸਟਰਡ ਹੈਗਾ ਜੀ, ਉਹ ਚਾਹੇ BMS ਹੈ, ਚਾਹੇ GMS ਹੈ, ਚਾਹੇ ਉਹ ਪੁਰਾਣੇ ਐਕਸਪੀਰੀਅੰਸ ਬੇਸ 'ਤੇ ਸਟਾਰਟ ਤੋਂ ਪਹਿਲਾਂ ਦੇ ਲੋਕ ਨੇ, ਉਹ ਇਹਦੀ ਇਲੈਕਸ਼ਨ ਲੜ ਸਕਦੇ ਨੇ ਜੀ। ਔਰ ਇਹਦੇ ਵਿੱਚ ਇਲੈਕਸ਼ਨ ਜਿਹੜਾ ਪ੍ਰੋਸੈਸ ਹੈਗਾ ਉਹ
और वोटर्स नू रिटर्निंग अफसर वालों जो गवर्नमेंट ऑफ इंडिया डेप्यूट करती है वो वालों हूँ बाया रजिस्टर्ड पोस्ट बैलट पेपर जाएगा जी। और 24 तरीक नू जो अखबार में मैं शेड्यूल पढ़िया है वो मुताबिक दस रहा 24 तरीक नू इतों सारी